ਜਥੇਦਾਰ ਕਰਨੈਲ ਸਿੰਘ ਪੰਜੋਲੀ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਜੀ ਕੀ ਫਤਿਹ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਤਾਂ ਚੜ੍ਹਦੀ ਕਲਾ ਚ ਨੇ, ਚੜ੍ਹਦੀ ਕਲਾ ਜੀ ਚੜ੍ਹਦੀ। ਪੰਜੋਲੀ ਸਾਹਿਬ, ਇੱਕ ਫਿਲਮ ਬੜੀ ਵੱਡੀ ਚਰਚਾ ਦਾ ਵਿਸ਼ਾ ਬਣੀ ਹੋਈ ਏ, ਵੈਸੇ ਤੇ ਉਹ ਫਿਲਮ ਬਣਾਉਣ ਵਾਲੀ ਬੀਬੀ ਵੀ ਬੜੀ ਵੱਡੀ ਚਰਚਾ ਦਾ ਵਿਸ਼ਾ ਆ, ਪਰ ਐਤਕੀ ਉਹਦੀ ਫਿਲਮ ਵੀ ਚਰਚਾ ਦਾ ਵਿਸ਼ਾ ਬਣ ਗਈ ਜੀ। ਇੱਕ ਬੀਬੀ ਏ ਕੰਗਣਾ ਰਣੌਤ ਜੀ, ਅਕਸਰ ਕੀ ਆਪਣੇ ਭੜਕਾਊ ਬਿਆਨਾਂ ਦੇ ਕਰਕੇ ਜਾਣੀ ਜਾਂਦੀ ਏ, ਕਦੀ ਕਿਸਾਨੀ ਮੋਰਚੇ ਵੇਲੇ ਬਿਆਨ ਦਿੱਤੇ ਜਾਂਦੇ ਆ, ਤੇ ਕਦੀ ਆ ਚੰਡੀਗੜ੍ਹ ਏਅਰਪੋਰਟ ਦਾ ਮਸਲਾ ਬਹੁਤ ਵੱਡੇ ਪੱਧਰ ਦੇ ਉੱਪਰ ਭਖ ਜਾਂਦਾ। ਉਹਦੀ 6 ਸਤੰਬਰ ਨੂੰ ਇੱਕ ਫਿਲਮ ਰਿਲੀਜ਼ ਹੋ ਰਹੀ ਹੈ, ਪੂਰੇ ਭਾਰਤ ਦੇ ਵਿੱਚ ਰਿਲੀਜ਼ ਹੋਣੀ ਹੈ, ਉਹਦਾ ਨਾਮ ਹੈ ਜੀ ਐਮਰਜੈਂਸੀ। ਜੀ ਜੀ, ਇਹ ਫਿਲਮ ਕੰਗਣਾ ਰਣੌਤ ਦੀ ਇੰਦਰਾ ਗਾਂਧੀ ਦੀ ਲਗਾਈ ਹੋਈ ਐਮਰਜੈਂਸੀ ਤੇ ਆਧਾਰਿਤ ਹੈ। ਇਹਦੇ ਵਿੱਚ 1984 ਦੇ ਕਈ ਸੀਨ ਫਿਲਮਾਏ ਗਏ ਨੇ, ਤੇ ਇਹਦੇ ਵਿੱਚ ਸੰਤ ਜੀ ਦਾ ਰੋਲ ਵੀ ਕਿਸੇ ਸ਼ਖਸ ਵੱਲੋਂ ਨਿਭਾਇਆ ਗਿਆ। ਜੀ, ਮੈਂ ਚਾਹਾਂਗਾ ਵੀ ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ। ਜੇ ਗੱਲ ਕਰਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਆਪਣਾ ਬਿਆਨ ਦਿੱਤਾ ਆ, ਜਥੇਦਾਰ ਅਕਾਲ ਤਖ਼ਤ ਨੇ ਵੀ ਦਿੱਤਾ ਆ, ਪੰਥਕ ਜਥੇਬੰਦੀਆਂ ਵੀ ਬੋਲੀਆਂ ਨੇ, ਇੰਝ ਕਹਿ ਲਓ ਵੀ ਪੂਰੇ ਵਿਸ਼ਵ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਨੂੰ ਪਿਆਰ ਕਰਨ ਵਾਲੇ ਸਾਰੇ ਬੋਲੇ ਨੇ, ਤੇ ਮੈਂ ਚਾਹਾਂਗਾ ਤੁਸੀਂ ਇਸ ਨੂੰ ਕਿਸ ਨਜ਼ਰੀਏ ਦੇ ਵਿੱਚ ਵੇਖਦੇ ਹੋ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਜਿਹੜੀ ਫਿਲਮ ਹੈ, ਇਹਨੂੰ ਬਣਾਉਣ ਦੇ ਪਿੱਛੇ ਕਿਤੇ ਨਾ ਕਿਤੇ ਜ਼ਰੂਰ ਬੀਜੇਪੀ ਦਾ ਹੱਥ ਹੋਏਗਾ। ਤੇ ਬੀਜੇਪੀ ਜਿਹੜੀ ਹੈ, ਉਹ ਯਤਨ ਕਰਨਾ ਚਾਹੁੰਦੀ ਹੈ ਕਿ ਪੰਜਾਬ ਜਿੱਥੇ ਜਿੱਥੇ ਵੀ ਦੇਸ਼ ਦੇ ਅੰਦਰ ਮਤਲਬ ਜਿਹੜੀਆਂ ਖੇਤਰੀ ਆਪਣਾ ਸੂਬਿਆਂ ਦੀਆਂ ਚੋਣਾਂ ਹੋਣੀਆਂ ਨੇ, ਉਹਨਾਂ ਵਿੱਚ ਅਸੀਂ ਇਸ ਗੱਲ ਦਾ ਕਾਂਗਰਸ ਦੇ ਖਿਲਾਫ਼ ਫਾਇਦਾ ਲੈਣ ਦਾ ਯਤਨ ਕਰ ਸਕੀਏ ਜੀ। ਬੀਜੇਪੀ ਇਸ ਕਿਸਮ ਦੇ ਯਤਨ ਜੀ ਸਦਕੇ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ, ਕਰੀ ਜਾਣ, ਪਰ ਉਹਨਾਂ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ, ਕੰਗਣਾ ਰਣੌਤ ਹੋਵੇ ਕੋਈ ਔਰਤ ਹੋਵੇ, ਤੇ ਬਈ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹ ਉਹਨਾਂ ਦੇ ਅਕਸ ਨੂੰ ਦੁਨੀਆਂ ਦੀ ਕੋਈ ਤਾਕਤ ਨਹੀਂ ਵਿਗਾੜ ਸਕਦੀ ਜੀ। ਉਹ ਸਿੱਖ ਹਿਰਦਿਆਂ ਦੇ ਵਿੱਚ ਵਸੇ ਹੋਏ ਨੇ, ਘਰ ਘਰ ਵਿੱਚ ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਇੰਦਰਾ ਗਾਂਧੀ ਦੀ ਤਸਵੀਰ ਪੰਜਾਬ 'ਚ ਕੀ ਮਤਲਬ ਕਿਸੇ ਸਿੱਖ ਦੇ ਘਰ 'ਚ ਨਹੀਂ ਦੇਖ ਸਕਦੀ, ਕੋਈ ਇਹੋ ਜਿਹਾ ਸਿੱਖ ਹੋਏਗਾ ਜਿਹਦੀ ਆਤਮਾ ਮਰੀ ਵੀ ਹੋਏਗੀ, ਨਹੀਂ ਕਿਸੇ ਸਿੱਖ ਦੇ ਘਰ ਇੰਦਰਾ ਗਾਂਧੀ ਦੀ ਤਸਵੀਰ ਨਹੀਂ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਘਰ ਘਰ 'ਚ ਤਸਵੀਰਾਂ ਲੱਗੀਆਂ ਹੋਈਆਂ ਨੇ। ਇੰਦਰਾ ਗਾਂਧੀ ਨੂੰ ਵੀ ਵਾਰ ਵਾਰ ਸੰਤ ਜਰਨੈਲ ਸਿੰਘ ਦੇ ਬਾਰੇ ਇਹ ਗੱਲ ਸਮੇਂ ਸਮੇਂ ਕਹਿਣੀ ਪਈ ਸੀ ਕਿ ਉਹ ਸੰਤ ਨੇ, ਉਹ ਮਹਾਂਪੁਰਸ਼ ਨੇ ਜੀ। ਤੇ ਉਹਦਾ ਪੁੱਤਰ ਰਾਜੀਵ ਗਾਂਧੀ, ਉਹ ਜਦੋਂ ਮਤਲਬ ਚੰਡੀਗੜ੍ਹ ਇੱਕ ਵਾਰੀ ਆਇਆ, ਉਹਨੇ ਵੀ ਇੱਕ ਗੱਲ ਕਹੀ ਸੀ ਕਿ ਸੰਤ ਜਰਨੈਲ ਸਿੰਘ ਸੰਤ ਹੈ, ਕੌਮ ਦਾ ਪ੍ਰਚਾਰਕ ਹੈ ਜੀ, ਉਹ ਇਹ ਗੱਲ ਮੰਨ ਕੇ ਗਏ ਸੀ ਉਹ। ਲੇਕਿਨ ਜਿਹੜਾ ਉਹਨਾਂ ਨੇ ਹਮਲਾ ਕੀਤਾ ਦਰਬਾਰ ਸਾਹਿਬ ਦੇ ਉੱਤੇ, ਉਹ ਹਮਲੇ ਦਾ ਮੁੱਖ ਨਤੀਜਾ ਮਤਲਬ ਉਹਨਾਂ ਦੀ ਭਾਵਨਾ ਇਹ ਸੀ ਕਿ ਦਰਬਾਰ ਸਾਹਿਬ ਤੇ ਹਮਲਾ ਕਰਾਂਗੇ, ਹਿੰਦੂ ਬਹੁ ਗਿਣਤੀ ਨੂੰ ਖੁਸ਼ ਕਰਾਂਗੇ, ਉਹਨਾਂ ਨੂੰ ਖੁਸ਼ ਕਰਕੇ ਵੋਟਾਂ ਬਟੋਰਨ ਦਾ ਯਤਨ ਕਰਾਂਗੇ। ਨਹੀਂ, ਜਿਹੜਾ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀ, ਇਹ ਕੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਫੜਨ ਦੀ ਖਾਤਰ ਹੋਇਆ ਸੀ, ਜਿਵੇਂ ਉਹ ਕਹਿੰਦੇ ਅਮਨ ਦੀ ਖਾਤਰ ਹੋਇਆ ਸੀ, ਕਿ ਹਿੰਦੂ ਵੋਟ ਨੂੰ ਖੁਸ਼ ਕਰਕੇ ਸਰਕਾਰ ਬਣਾਉਣ ਦੀ ਹੋਇਆ ਸੀ? ਜੇ ਸੰਤ ਜਰਨੈਲ ਸਿੰਘ ਉੱਥੇ ਨਾ ਵੀ ਹੁੰਦੇ, ਸਰਕਾਰ ਨੇ ਹਮਲਾ ਤਾਂ ਵੀ ਕਰਨਾ ਸੀ ਜੇ ਅਕਾਲੀ ਆਪਣਾ ਧਰਮ ਯੁੱਧ ਮੋਰਚਾ ਜਾਰੀ ਰੱਖਦੇ ਜੀ। ਸੰਤ ਨਿਕਲ ਵੀ ਜਾਂਦੇ ਤਾਂ ਵੀ ਹਮਲਾ ਹੋਣਾ ਸੀ ਜੀ, ਕਿਉਂਕਿ ਇੰਦਰਾ ਗਾਂਧੀ ਦੇ ਮਤਲਬ ਦਰਬਾਰ ਸਾਹਿਬ ਦੇ ਹਮਲੇ ਦੇ ਸੰਬੰਧ ਵਿੱਚ ਪੰਜਾਬ ਦਾ ਜਿਹੜਾ ਇੱਕ ਸਾਬਕਾ ਰਾਜਪਾਲ ਸੀ, ਮੈਨੂੰ ਉਹਦਾ ਨਾਂ ਭੁੱਲ ਗਿਆ, ਉਹਨਾਂ ਨੇ ਵੀ ਤੇ ਬਹੁਤ ਸਾਰੇ ਹੋਰ ਮਤਲਬ ਜਿਹੜੇ ਅਫੀਸਰ ਰਹੇ ਨੇ ਵੱਖ ਵੱਖ ਅਹੁਦਿਆਂ ਉੱਤੇ, ਇੰਦਰਾ ਗਾਂਧੀ ਦੇ ਬੜੇ ਨੇੜੇ ਰਹੇ, ਉਹਨਾਂ ਨਾਲ ਡਾਇਲਾਗ ਵੀ ਉਹਨਾਂ ਦਾ ਹੁੰਦਾ ਰਿਹਾ, ਉਹਨਾਂ ਸਾਰਿਆਂ ਨੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਨੇ, ਉਹਨਾਂ ਸਾਰੀਆਂ ਕਿਤਾਬਾਂ ਵਿੱਚ ਉਹਨਾਂ ਨੇ ਇੱਕ ਗੱਲ ਦਾ ਜ਼ਿਕਰ ਕੀਤਾ ਕਿ ਇੰਦਰਾ ਗਾਂਧੀ ਦੇ ਮਨ ਵਿੱਚ ਇਹ ਭਾਵਨਾ ਵੱਧ ਚੁੱਕੀ ਸੀ ਕਿ ਮੈਂ ਜੇ ਦਰਬਾਰ ਸਾਹਿਬ ਉੱਤੇ ਹਮਲਾ ਕਰਾਂਗੀ ਤਾਂ ਕਰੂੰਗੀ ਤਾਂ ਮੈਂ ਹਿੰਦੁਸਤਾਨ ਦੇ ਜਿਹੜੇ ਹਿੰਦੂ ਭਰਾ ਨੇ ਉਹਨਾਂ ਦੀਆਂ ਵੋਟਾਂ ਕੈਪਚਰ ਕਰ ਸਕੂੰਗੀ, ਲੈ ਸਕੂੰਗੀ, ਕਿਉਂਕਿ ਉਹਦੀ ਗਰੀਬੀ ਹਟਾਊ, ਬੇਰੁਜ਼ਗਾਰੀ ਹਟਾਊ,
ਇਹ ਸਾਰੇ ਨਾਰੇ ਉਹਦੇ ਫੋਕੇ ਹੋ ਚੁੱਕੇ ਸਨ, ਖਤਮ ਹੋ ਚੁੱਕੇ ਸਨ, ਤੇ ਇਸੇ ਕਰਕੇ ਉਹਨੇ ਆਪਣੀ ਗੱਦੀ ਬਚਾਉਣ ਲਈ ਐਮਰਜੈਂਸੀ ਲਾਈ ਸੀ। ਜੀ ਮੈਂ ਇਹ ਸਮਝਦਾ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਨੇ ਦਰਬਾਰ ਸਾਹਿਬ ਦੀ ਅਜ਼ਮਤ ਲਈ ਸ਼ਹਾਦਤ ਦਿੱਤੀ ਆ, ਉਹ ਕੌਮ ਦੇ ਕੌਮੀ ਸ਼ਹੀਦ ਨੇ। ਅੱਜ ਕੋਈ ਉਹਨਾਂ ਉਹਨਾਂ ਦਾ ਸਰੂਪ ਧਾਰਨ ਕਰਕੇ, ਉਹਨਾਂ ਦਾ ਰੂਪ ਧਾਰਨ ਕਰਕੇ ਕੋਈ ਕੋਈ ਫਿਲਮ ਵਿੱਚ ਆਪਣਾ ਰੋਲ ਅਦਾ ਕਰਨਾ ਚਾਹੁੰਦਾ, ਮਤਲਬ ਕਰ ਰਿਹਾ, ਤਾਂ ਪੰਥ ਇਹ ਨਹੀਂ ਹੈਗਾ ਵੀ ਕਿ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਦੇ ਖਿਲਾਫ ਕਿਸੇ ਕਿਸਮ ਦੀ ਕੋਈ ਸ਼ਬਦਾਵਲੀ ਵਰਤੇਗਾ। ਮੈਂ ਇਹ ਸਮਝਦਾ ਕਿ ਇਹ ਨਿੰਦਣਯੋਗ ਕਾਰਵਾਈ ਆ ਕੰਗਣਾ ਰਣਾਉਤ ਦੀ। ਸਿੱਖਾਂ ਨੂੰ ਚਾਹੀਦਾ, ਇਨਸਾਫ਼ ਪਸੰਦ ਲੋਕਾਂ ਨੂੰ ਚਾਹੀਦਾ, ਮਨੁੱਖੀ ਅਧਿਕਾਰਾਂ ਦੀ ਰੱਖਿਆ ਕਰਨ ਵਾਲੇ ਲੋਕਾਂ ਨੂੰ ਚਾਹੀਦਾ ਕਿ ਮੁਕੰਮਲ ਤੌਰ ਤੇ ਇਹੋ ਜਿਹੀ ਫਿਲਮ ਦਾ ਬਾਈਕਾਟ ਕਰਨ, ਜਿਹੜੀ ਅਮਨ ਸ਼ਾਂਤੀ ਨੂੰ ਅੱਗ ਲਾਉਣ ਦਾ ਯਤਨ ਕਰਦੀ ਹੈ, ਜਿਹੜੀ ਇਹ ਇਸ ਕਿਸਮ ਦੇ ਲੋਕ ਸੀ ਜਿਹਨਾਂ ਨੇ ਮਤਲਬ ਪੂਰਾ ਯਤਨ ਕੀਤਾ ਪੰਜਾਬ ਨੂੰ ਬਲਦੀ ਭੱਠੀ ਵਿੱਚ ਸੁੱਟਣ ਦਾ। ਲੇਕਿਨ ਇਹਦਾ ਪੰਜਾਬੀ ਜਿਹੜੇ ਨੇ, ਭਾਵੇਂ ਹਿੰਦੂ ਨੇ, ਮੁਸਲਮਾਨ ਨੇ, ਸਿੱਖ ਨੇ, ਈਸਾਈ ਨੇ, ਜੈਨੀ ਨੇ, ਬੋਧੀ ਨੇ, ਦਰਬਾਰ ਸਾਹਿਬ ਦੇ ਉੱਤੇ ਹਮਲੇ ਦੇ ਬਾਵਜੂਦ ਵੀ ਪੰਜਾਬ ਵਿੱਚ ਕਿਸੇ ਕਿਸਮ ਦਾ ਐਸਾ ਫਿਰਕੂ ਤਣਾਅ ਨਹੀਂ ਹੋਇਆ ਜਿੱਥੇ ਬਲੱਡ ਛੱਡ ਹੋ ਗਿਆ ਹੋਵੇ। ਇੱਕ ਜਾਣਕਾਰੀ ਮੈਨੂੰ, ਭਾਈਚਾਰਾ ਟੁੱਟ ਗਿਆ ਹੋਵੇ ਜੀ, ਇੱਕ ਜਾਣਕਾਰੀ ਪੰਜੋਲੀ ਸਾਹਿਬ ਮੈਨੂੰ ਦਿਓ, ਜੇ ਕੰਗਣਾ ਰਣੌਤ ਦੀ ਗੱਲ ਕਰੀਏ ਤੇ ਕੰਗਣਾ ਰਣੌਤ ਬੀਜੇਪੀ ਵੱਲੋਂ ਮੈਂਬਰ ਆਫ ਪਾਰਲੀਮੈਂਟ ਬਣੀ ਹੈ, ਜਿਹੜੀ ਇਹ ਫਿਲਮ ਬਣਾ ਰਹੀ ਹੈ ਐਮਰਜੈਂਸੀ ਉਹਦੇ ਵਿੱਚ ਰੋਲ ਕਰ ਰਹੀ ਹੈ ਇੰਦਰਾ ਗਾਂਧੀ ਦਾ, ਤੇ ਇੰਦਰਾ ਗਾਂਧੀ ਕਾਂਗਰਸ ਪਾਰਟੀ ਦੀ ਸੀ ਜੀ, ਤੁਹਾਨੂੰ ਲੱਗਦਾ ਵੀ ਇੱਥੇ ਕਾਂਗਰਸ ਪਾਰਟੀ ਦੇ ਵੀ ਇਤਰਾਜ਼ ਹੋ ਸਕਦੇ ਨੇ, ਕਿਉਂਕਿ ਇਹ ਜੇ ਮੰਨ ਲਓ ਇਹ ਇੰਦਰਾ ਗਾਂਧੀ ਦਾ ਰੋਲ ਅਦਾ ਕਰਦੀ ਹੈ ਤੇ ਧਰਮਯੁੱਧ ਮੋਰਚਾ ਕਿੰਨਾ ਮੰਗਾਂ ਨੂੰ ਲੈ ਕੇ ਆਪਣਾ ਲੱਗਾ ਸੀ ਜਾਂ ਕਿਵੇਂ ਲੱਗਾ ਸੀ, ਉਹ ਸਾਰੀਆਂ ਚੀਜ਼ਾਂ ਤੇ ਇੱਕ ਸਾਈਡ ਤੇ ਰਹਿ ਜਾਣਗੀਆਂ। ਦੇਖੋ ਪੰਜਾਬ ਦੀ, ਦੇਸ਼ ਦੀ ਕਾਂਗਰਸ ਜਿਹੜੀ ਹੈ, ਖਾਸ ਕਰਕੇ ਰਾਹੁਲ ਗਾਂਧੀ ਸਮੇਤ ਸਾਰੀ ਕਾਂਗਰਸ ਦੀ ਲੀਡਰਸ਼ਿਪ ਨੂੰ ਚਾਹੀਦਾ ਕਿ ਉਹ ਪਾਰਲੀਮੈਂਟ ਦੇ ਵਿੱਚ ਇਸ ਫਿਲਮ ਦੇ ਉੱਤੇ ਪਾਬੰਦੀ ਲਵਾਉਣ ਦਾ ਯਤਨ ਕਰਨ। ਜਿਹੜੀ ਫਿਲਮ ਆ ਸਿੱਖ ਹਿਰਦਿਆਂ ਨੂੰ ਕਿਤੇ ਨਾ ਕਿਤੇ ਠੇਸ ਪਹੁੰਚਾਉਂਦੀ ਹੋਵੇ, ਜਿਹੜੀ ਭਾਈਚਾਰਕ ਸਾਂਝ ਤੋੜਨ ਦੀ ਮਤਲਬ ਪ੍ਰੇਰਣਾ ਦਿੰਦੀ ਹੋਵੇ, ਜਿਹੜੀ ਅਮਨ ਸ਼ਾਂਤੀ ਭੰਗ ਕਰਨ ਦੀ ਗੱਲ ਕਰਦੀ ਹੋਵੇ, ਜਿਹੜੀ ਸਿੱਖ ਹਿਰਦਿਆਂ ਨੂੰ ਟੁੰਬਣ ਮਤਲਬ ਉਹਨਾਂ ਨੂੰ ਸੱਟ ਮਾਰਨ ਦੀ ਗੱਲ ਕਰਦੀ ਹੋਵੇ, ਤੇ ਮੈਂ ਸਮਝਦਾ ਕਾਂਗਰਸ ਦਾ ਯਤਨ ਹੋਣਾ ਚਾਹੀਦਾ ਕਿ ਉਹ ਪਾਰਲੀਮੈਂਟ 'ਚ ਇਸ ਨੂੰ ਰੋਕਣ ਦਾ ਯਤਨ ਕਰਨ ਜੀ। ਦੂਸਰਾ ਮੈਂ ਸਮਝਦਾ ਜਿੱਥੋਂ ਤੱਕ ਫਿਲਮ ਸੈਂਸਰ ਬੋਰਡ ਦਾ ਮਸਲਾ ਹੈ, ਉਹਨਾਂ ਨੂੰ ਵੀ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਫਿਲਮ ਜਿਹੜੀ ਅਮਨ ਸ਼ਾਂਤੀ ਲਈ ਖਤਰਾ, ਇਸ ਕਰਕੇ ਇਹਨੂੰ ਰੋਕਣ ਦਾ ਯਤਨ ਕਰਨਾ ਚਾਹੀਦਾ। ਦੂਜੇ ਪਾਸੇ ਭਾਈ ਜਸਵੰਤ ਸਿੰਘ ਖਾਲੜੇ ਦੀ ਫਿਲਮ ਬਣਾਈ ਦੀ ਆ, ਭਾਈ ਆਪਣਾ ਦਲਜੀਤ ਸਿੰਘ ਦੋਸਾਂਝ ਨੇ, ਉਹਦੀ ਫਿਲਮ ਨੂੰ ਅੱਜ ਤੱਕ ਵੀ ਸਰਕਾਰ ਨੇ ਮਤਲਬ ਉਹਨੇ ਸੈਂਸਰ ਬੋਰਡ ਨੇ ਆਗਿਆ ਨਹੀਂ ਦਿੱਤੀ, ਕਰਕੇ ਉਹ ਮਨੁੱਖੀ ਹੱਕਾਂ ਲਈ ਲੜਿਆ, ਉਹਦੇ ਤੇ ਜਬਰ ਹੋਇਆ, ਜ਼ੁਲਮ ਹੋਇਆ, ਅਤਿਆਚਾਰ ਹੋਇਆ, ਉਹਨੂੰ ਕੋਹ ਕੋਹ ਕੇ ਸ਼ਹੀਦ ਕੀਤਾ। ਉਹਨਾਂ ਕਾਤਲ ਪੁਲਿਸ ਅਫਸਰਾਂ ਦਾ ਚਿਹਰਾ ਦੁਨੀਆਂ 'ਚ ਨੰਗਾ ਹੋਣਾ ਚਾਹੀਦਾ ਸੀ। ਦਲਜੀਤ ਸਿੰਘ ਨੇ ਐਸੇ ਯਤਨ ਕੀਤੇ ਸੀ, ਤੇ ਜੇ ਕੰਗਣਾ ਰਣੌਤ ਵਰਗੀ ਔਰਤ ਜਿਹੜੀ ਮਤਲਬ ਫਿਲਮ ਬਣਾ ਕੇ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੀ ਹੈ, ਤੇ ਫਿਰ ਮੈਂ ਸਮਝਦਾ ਵੀ ਦਲਜੀਤ ਦੋਸਾਂਝ ਜਿਹੜੇ ਨੇ, ਉਹਨਾਂ ਦੀ ਫਿਲਮ ਨੂੰ ਰਿਲੀਜ਼ ਕਿਉਂ ਨਹੀਂ ਹੋਣ ਦਿੱਤਾ ਜਾਂਦਾ। ਇਹ ਪੱਖਪਾਤ ਵੀ ਹੈ ਕਿਉਂਕਿ ਉਹ ਦਲਜੀਤ ਦੋਸਾਂਝ ਵੀ ਸਿੱਖ ਹੈ ਤੇ ਜਸਵੰਤ ਸਿੰਘ ਖਾਲੜਾ ਵੀ ਸਿੱਖ ਹੈ, ਇਸ ਕਰਕੇ ਸਿੱਖਾਂ ਨਾਲ ਜਿਹੜਾ ਵਿਤਕਰਾ ਹਿੰਦੁਸਤਾਨ 'ਚ ਲਗਾਤਾਰ ਹੋ ਰਿਹਾ ਉਹਦੀ ਇੱਕ ਹੋਰ ਮਿਸਾਲ ਵੀ ਹੈ ਜੀ। ਇੰਝ ਕਹਿ ਸਕਦੇ ਵੀ ਅਮਨ ਨੂੰ ਖਤਰਾ ਹੋ ਸਕਦਾ ਹੈ, ਕਿਸੇ ਪ੍ਰਕਾਰ ਦੁਬਾਰਾ ਜਿਹੜੇ ਜਜ਼ਬਾਤ ਨੇ ਉਹਨਾਂ ਨੂੰ ਲਾਂਬੂ ਲਾਇਆ ਜਾ ਰਿਹਾ ਪੰਜਾਬ ਦੇ ਵਿੱਚ? ਦੇਖੋ ਇਹ ਮਤਲਬ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਭੰਗ ਕਰਕੇ ਪੰਜਾਬ ਨੂੰ ਕੁੱਟ ਕੇ, ਮਤਲਬ ਅੱਜ ਮੋਦੀ ਦੇ ਵੀ ਇਹ ਯਤਨ ਨੇ, ਜਿਵੇਂ ਮੋਦੀ ਨੂੰ ਹੁਣ ਪੂਰੇ ਭਾਰਤ ਅੰਦਰ ਸ਼ਿਕਸ਼ਤ ਮਿਲੀ ਹੈ, ਜੇ ਮਤਲਬ ਦੋ ਬੰਦੇ ਉਹਦੇ ਹੱਕ 'ਚ ਨਾ ਖੜਦੇ ਤਾਂ ਮੋਦੀ ਦੀ ਸਰਕਾਰ ਤਾਂ ਬਣੇ ਨਹੀਂ ਸੀ ਸਕਦੀ ਜੀ। ਤੇ ਮੈਂ ਸਮਝਦਾ ਕਿ ਉਹ ਵੀ ਉਹੀ ਜਿਹੀ ਖੇਡ ਖੇਡਣੀ ਚਾਹੁੰਦੇ ਨੇ
ਜਿਹੀ ਜੀ ਖੇਡ ਇੰਦਰਾ ਗਾਂਧੀ ਨੇ ਖੇਡੀ ਆ, ਘੱਟ ਗਿਣਤੀਆਂ ਨੂੰ ਕੁੱਟ ਕੇ ਬਹੁ ਗਿਣਤੀ ਨੂੰ ਖੁਸ਼ ਕਰਕੇ ਵੋਟਾਂ ਬਟੋਰਨ ਦਾ ਯਤਨ ਜਿਹੜਾ ਵੀ ਪਹਿਲਾਂ ਕਾਂਗਰਸ ਨੇ ਆਰੰਭਿਆ ਸੀ, ਹੁਣ ਬੀਜੇਪੀ ਆਰੰਭ ਕਰਨ ਦਾ ਯਤਨ ਕਰ ਰਹੀ ਹੈ। ਪਰ ਇੱਕ ਸਵਾਲ ਮੈਂ ਜੀ, ਇੱਕ ਸਵਾਲ ਹੈ, ਜਿਵੇਂ ਹੁਣ ਇੰਦਰਾ ਗਾਂਧੀ ਦਾ ਰੋਲ ਕੰਗਣਾ ਰਣੌਤ ਕਰਕੇ ਐਮਰਜੈਂਸੀ ਫਿਲਮ ਬਣਾ ਰਹੀ ਹੈ ਜੀ, ਤੇ ਇਹ ਆਪਣੇ ਦਰਬਾਰ ਸਾਹਿਬ ਦੇ ਜਦੋਂ ਅਟੈਕ ਦੀ ਗੱਲ ਚੱਲੇਗੀ, 84 ਦੀ ਗੱਲ ਚੱਲੇਗੀ, ਤੇ ਆਪਾਂ ਜਿਸ ਤਰੀਕੇ ਨਾਲ ਪੇਸ਼ ਕਰਦੇ ਹਾਂ ਤੇ ਉਹ ਹੁਣ ਉਧਰ ਦਾ ਕਿਰਦਾਰ ਹੈ ਨਾ, ਦੂਜੇ ਪਾਸੇ ਦਾ ਇੰਦਰਾ ਗਾਂਧੀ ਦਾ ਕਿਰਦਾਰ ਹੈ, ਤੇ ਉਹ ਆਪਣੇ ਆਲੇ ਪਾਸੇ ਦੀ ਤਸਵੀਰ ਨੂੰ ਤੇ ਬਹੁਤ ਮਾੜਾ ਤੇ ਧੁੰਦਲਾ ਪੇਸ਼ ਕਰੇਗੀ ਆਪਾਂ ਨੂੰ, ਤੇ ਅੱਤਵਾਦੀ ਸਾਬਤ ਕਰੇਗੀ, ਅਮਰ ਕਾਨੂੰਨ ਨੂੰ ਖਤਰਾ ਸੀ ਅਸੀਂ ਇਹ ਸਾਬਤ ਕਰੇਗੀ, ਤੇ ਉਹ ਇਹ ਸਾਬਤ ਕਰੇਗੀ ਜੋ ਮੈਨੂੰ ਲੱਗਦਾ ਵੀ ਕੁਲਦੀਪ ਬਰਾੜ ਦੀ ਕਿਤਾਬ ਦੇ ਵਿੱਚ ਲਿਖਿਆ ਹੋਇਆ, ਉਹ ਸਾਰੀਆਂ ਚੀਜ਼ਾਂ ਨੂੰ ਸਾਬਤ ਕਰੇਗੀ। ਫਿਰ ਉਹ ਦੇਖੋ ਇੱਕ ਗੱਲ ਬੜੀ ਕਲੀਅਰ ਹੈ, ਸਰਕਾਰਾਂ ਵੱਲੋਂ ਬਣਾਈਆਂ ਗਈਆਂ ਫਿਲਮਾਂ, ਸਰਕਾਰਾਂ ਵੱਲੋਂ ਲਿਖੀਆਂ ਗਈਆਂ ਕਿਤਾਬਾਂ, ਸਰਕਾਰਾਂ ਵੱਲੋਂ ਮਤਲਬ ਪੇਸ਼ ਕੀਤਾ ਗਿਆ ਪੱਖ, ਉਹ ਸਾਰੀ ਦੁਨੀਆਂ ਨੂੰ ਪਤਾ ਹੈ ਕਿ ਉਹ ਜਬਰ ਜ਼ੁਲਮ ਅਤਿਆਚਾਰ ਕਰਨ ਵਾਲੇ ਜਿਹੜੇ ਲੋਕ ਹੁੰਦੇ ਨੇ ਉਹ ਹਮੇਸ਼ਾ ਹੀ ਆਪਣੇ ਜਬਰ ਜ਼ੁਲਮ ਅਤਿਆਚਾਰ ਤੇ ਪਰਦਾ ਪਾਉਣ ਲਈ ਅਜਿਹੀ ਖੇਡ ਖੇਡਦੇ ਹੁੰਦੇ ਨੇ, ਪਰ ਜਿਹੜੇ ਮਨੁੱਖੀ ਹੱਕਾਂ ਲਈ ਲੜਦੇ ਹੁੰਦੇ ਨੇ, ਸੰਘਰਸ਼ ਕਰਦੇ ਹੁੰਦੇ ਨੇ, ਉਹਨਾਂ ਨਾਲ ਖੜਨ ਵਾਲੇ ਲੋਕਾਂ ਨੂੰ ਪਤਾ ਹੁੰਦਾ ਕਿ ਸੱਚ ਕੀ ਹੈ। ਇਸ ਕਰਕੇ ਸੱਚ ਦੁਨੀਆਂ ਦੇ ਸਾਹਮਣੇ ਹੈ ਕਿ ਦਰਬਾਰ ਸਾਹਿਬ ਉੱਤੇ ਹਮਲਾ ਸਿੱਖਾਂ ਨੂੰ ਸਬਕ ਸਿਖਾਉਣ ਲਈ ਇੰਦਰਾ ਗਾਂਧੀ ਨੇ ਕੀਤਾ ਸੀ। ਜੇ ਉਹਨਾਂ ਨੇ ਅੱਜ ਕੰਗਣਾ ਰਣੌਤ ਨੇ ਫਿਲਮ ਬਣਾਉਣੀ ਸੀ ਤਾਂ ਉਹਦਾ ਫਰਜ਼ ਬਣਦਾ ਸੀ ਪਹਿਲਾਂ ਉਹ ਸਿੱਖ ਜਥੇਬੰਦੀਆਂ ਨਾਲ, ਅਕਾਲ ਤਖ਼ਤ ਨਾਲ ਰਾਬਤਾ ਕਰਦੀ, ਸ਼੍ਰੋਮਣੀ ਕਮੇਟੀ ਨਾਲ ਰਾਬਤਾ ਕਰਦੀ, ਪੰਥਕ ਧਿਰਾਂ ਨਾਲ ਰਾਬਤਾ ਕਰਦੀ, ਸਾਡਾ ਪੱਖ ਜਾਣ ਦੀ, ਸਾਡੇ ਕੋਲੋਂ ਪਾਤਰ ਲੈਣ ਦਾ ਯਤਨ ਕਰਦੀ, ਫਿਰ ਉਹ ਫਿਲਮ ਬਣਾਉਂਦੀ, ਫਿਰ ਅਸੀਂ ਉਹਨੂੰ ਸੱਚ ਦੱਸਦੇ ਕਿ ਸੱਚ ਕੀ ਹੈ। ਇਸ ਕਰਕੇ ਝੂਠ ਦਾ ਪਲੰਦਾ ਬਣਾ ਕੇ ਸਿੱਖਾਂ ਨੂੰ ਬਦਨਾਮ ਕਰਨ ਦੀ ਜਿਹੜੀ ਸਾਜਿਸ਼ ਹੈ, ਇਹਦਾ ਵਿਰੋਧ ਸਿੱਖ ਪੰਥ ਨੂੰ ਵੀ ਕਰਨਾ ਚਾਹੀਦਾ, ਹਿੰਦੂ ਭਰਾਵਾਂ ਨੂੰ ਵੀ ਕਰਨਾ ਚਾਹੀਦਾ, ਖਾਸ ਕਰਕੇ ਕਾਂਗਰਸ ਨੂੰ ਵੀ ਪਾਰਲੀਮੈਂਟ ਵਿੱਚ ਕਰਨਾ ਚਾਹੀਦਾ। ਮੈਂ ਉਹੀ ਸੋਚ ਰਿਹਾ ਸਾਂ ਵੀ ਇੱਕ ਜਿਹੜਾ ਸ਼ਖਸ ਹਮਲਾ ਕਰਦਾ ਪਿਆ, ਜਨਰਲ ਕੁਲਦੀਪ ਬਰਾੜ ਦੀ ਆਪਾਂ ਗੱਲ ਕਰਦੇ ਹਾਂ, ਉਹ ਆਪਣੀ ਕਿਤਾਬ ਦੇ ਵਿੱਚ ਇਸ ਹਮਲੇ ਨੂੰ ਜਾਇਜ਼ ਠਹਿਰਾ ਰਿਹਾ ਹੈ, ਤੇ ਜਿਹੜੀ ਇਸ ਐਮਰਜੈਂਸੀ ਦੇ ਉੱਪਰ ਜਾਂ ਇਸ ਅਟੈਕ ਦੇ ਉੱਪਰ ਫਿਲਮ ਤਿਆਰ ਕਰ ਰਹੀ ਹੈ, ਤੇ ਅੰਦਾਜ਼ਾ ਲਾ ਕੇ ਦੇਖੋ ਵੀ ਤੇ ਦਰਬਾਰ ਸਾਹਿਬ ਤੇ ਹੋਏ ਅਟੈਕ ਨੂੰ ਜਾਇਜ਼ ਹੀ ਠਹਿਰਾਉਣਗੇ। ਪਰ ਤੁਸੀਂ ਬੜੀ ਸੋਹਣੀ ਗੱਲ ਕੀਤੀ ਹੈ ਵੀ ਸਰਕਾਰਾਂ ਦੀਆਂ ਕਿਤਾਬਾਂ ਤੇ ਸਰਕਾਰਾਂ ਦੀਆਂ ਜਿਹੜੀਆਂ ਫਿਲਮਾਂ ਨੇ ਇਹ ਸਰਕਾਰੀ ਨਜ਼ਰੀਆ ਹੀ ਪੇਸ਼ ਕਰਦੀਆਂ ਹੁੰਦੀਆਂ ਨੇ। ਬਿਲਕੁਲ ਜੀ ਬਿਲਕੁਲ ਜੀ। ਦੂਜੀ ਗੱਲ, ਇੱਕ ਗੱਲ ਜਿਹੜੀ ਬੜੀ ਸਪਸ਼ਟ ਹੈ, ਨਿਕਲ ਕੇ ਲੋਕਾਂ ਸਾਹਮਣੇ ਆਈ ਕਿ ਇੰਦਰਾ ਗਾਂਧੀ ਦਾ ਜਿਹੜਾ ਆਪਣਾ ਪੁੱਤਰ ਹੈ ਰਾਹੁਲ ਗਾਂਧੀ, ਉਹ ਬਾਰ ਬਾਰ ਦਰਬਾਰ ਸਾਹਿਬ ਉੱਤੇ ਆ ਕੇ ਨਤਮਸਤਕ ਹੁੰਦਾ। ਉਹਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਮੇਰੀ ਦਾਦੀ ਕੋਲੋਂ ਗਲਤੀ ਹੋਈ ਹੈ ਜਿਹਦੇ ਕਾਰਨ ਪੰਥ ਵਿੱਚ ਗੁੱਸਾ ਅਤੇ ਰੋਹ ਹੈ, ਲੇਕਿਨ ਇਹ ਪੰਥ ਦੀ ਦਰਿਆ ਦਿਲੀ ਹੈ, ਮਤਲਬ ਉਹਦੀ ਫਰਾਕ ਦਿਲੀ ਹੈ, ਜਾਂ ਸਰਬੱਤ ਦੇ ਭਲੇ ਦਾ ਜਿਹੜਾ ਕੰਸੈਪਟ ਬਾਬੇ ਨਾਨਕ ਨੇ ਦਿੱਤਾ ਕਿ ਜੱਦੀ ਪਸਤੈਨੀ ਜਿਹੜੇ ਜਿਹੜਾ ਪਰਿਵਾਰ ਸਾਡਾ ਦੁਸ਼ਮਣ ਵੀ ਰਿਹਾ, ਕਦੇ ਅਸੀਂ ਉਹਦੇ ਮਤਲਬ ਜਿਹਨੇ ਜ਼ੁਲਮ ਕੀਤਾ ਸਾਡਾ ਟਾਰਗੇਟ ਜ਼ਾਲਮ ਰਿਹਾ, ਉਹਦਾ ਪਰਿਵਾਰ ਸਾਡਾ ਟਾਰਗੇਟ ਕਦੇ ਨੀ ਰਿਹਾ, ਸਾਡਾ ਟਾਰਗੇਟ ਮਤਲਬ ਇੰਦਰਾ ਗਾਂਧੀ ਸੀ, ਉਹਨੇ ਹਮਲਾ ਕੀਤਾ ਅਸੀਂ ਸੌਦਾ ਲਾਤਾ, ਜਗਤ ਸਿੰਘ ਨੇ ਜ਼ਬਰ ਕੀਤਾ ਅਸੀਂ ਸੌਦਾ ਲਾਤਾ, ਜਰਨਲ ਵੈਦਿਆ ਨੇ ਹਮਲਾ ਕੀਤਾ ਅਸੀਂ ਸੌਦਾ ਲਾਤਾ, ਲੇਕਿਨ ਉਹਨਾਂ ਦੇ ਕੁਨਬੇ ਨਾਲ ਸਾਡਾ ਕੋਈ ਝਗੜਾ ਨੀ, ਪਰ ਉਹਨਾਂ ਦੇ ਕੁਨਬੇ ਜ਼ਰੂਰ ਅਹਿਸਾਸ ਕਰਦੇ ਨੇ ਇਸ ਗੱਲ ਦਾ ਕਿ ਸਾਡੇ ਪੁਰਖਿਆਂ ਨੇ ਗਲਤੀਆਂ ਕੀਤੀਆਂ ਨੇ। ਇਹੀ ਕਾਰਨ ਹੈ ਕਿ ਵਾਰ ਵਾਰ ਰਾਹੁਲ ਗਾਂਧੀ ਦਰਬਾਰ ਸਾਹਿਬ ਆ ਕੇ ਨਮਸਕਾਰ ਕਰਨ ਦਾ ਯਤਨ ਕਰ। ਬਹੁਤ ਬਹੁਤ ਪੰਜੋਲੀ ਸਾਹਿਬ ਮਿਹਰਬਾਨੀਆਂ, ਤੁਸੀਂ ਬੜੇ ਸੋਹਣੇ ਸੁਚੱਜੇ ਢੰਗ ਦੇ ਵਿੱਚ ਜਾਣਕਾਰੀਆਂ ਦਿੱਤੀਆਂ ਨੇ, ਜਲਦੀ ਗੱਲਬਾਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।